ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਗਠਜੋੜ ਦੇ ਸਾਂਝੇ ਉਮੀਦਵਾਰ ਚਰਨਜੀਤ ਸਿੰਘ ਅਡਵਾਲ ਨੇ ਆਪਣਾ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤਾ। ਇਸ ਮੌਕੇ ਉਨ੍ਹਾਂ ਦੇ ਨਾਲ ਵਿਧਾਇਕ ਪਵਨ ਕੁਮਾਰ ਟੀਨੂ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬਲਦੇਵ ਸਿੰਘ ਖਹਿਰਾ ਆਦਿ ਮੌਜੂਦ ਸਨ। ਚਰਨਜੀਤ ਸਿੰਘ ਅਡਵਾਲ ਦਾ ਕਹਿਣਾ ਹੈ ਕਿ ਹਰ ਵਰਗ ਦੇ ਲੋਕਾਂ ਨੂੰ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਬਹੁਮਤ ਦਵਾ ਕੇ ਮੈਨੂੰ ਹਲਕਾ ਜਲੰਧਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਉਨ੍ਹਾਂ ਨੇ ਇਸ ਮੌਕੇ ਤੇ ਇਹ ਵੀ ਕਿਹਾ ਕਿ ਵਿਜੇ ਸਾਂਪਲਾ ਨੂੰ ਚਾਹੀਦਾ ਹੈ ਕਿ ਪਾਰਟੀ ਵਿੱਚ ਰਹਿ ਕੇ ਆਪਣੀ ਗੱਲ ਰੱਖਣ। ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਨੋਮੀਨੇਸ਼ਨ ਪੇਸ਼ ਕਰਕੇ ਆਇਆ ਔਰ ਮੈਂ ਆਸ ਕਰਦਾ ਕਿ ਸਾਡੇ ਜਲੰਧਰ ਜ਼ਿਲ੍ਹੇ ਦੇ ਸਾਰੇ ਵੋਟਰ ਜਿਹੜੇ ਨੇ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਇਸਾਈ ਹੈ, ਚਾਹੇ ਮੇਰੇ ਕੋਲ ਪਛੜੇ ਵਰਗ ਦੇ ਵੀਰ ਨੇ, ਚਾਹੇ ਉਹ ਭਗਵਾਨ ਵਾਲਮੀਕ ਜੀ ਨੂੰ ਮੰਨਣ ਵਾਲਾ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਮੰਨਣ ਵਾਲਾ, ਚਾਹੇ ਕੋਈ ਬਾਬਾ ਮੋਤੀ ਲਾਲ ਮਹਿਰਾ ਜੀ ਨੂੰ ਮੰਨਣ ਵਾਲਾ, ਚਾਹੇ ਕੋਈ ਭਗਵਾਨ ਵਿਸ਼ਵਕਰਮਾ ਜੀ ਨੂੰ ਮੰਨਣ ਵਾਲਾ, ਅਤੇ ਚਾਹੇ ਕੋਈ ਬਾਬਾ ਮੋਤੀ ਲਾਲ ਮਹਿਰਾ ਜੀ ਨੂੰ ਮੰਨਣ ਵਾਲਾ, ਚਾਹੇ ਕੋਈ ਬਾਬਾ ਜੀਵਨ ਸਿੰਘ ਦਾ ਉਪਾਸ਼ਕ ਹੈ, ਚਾਹੇ ਕੋਈ ਭਗਤ ਕਬੀਰ ਜੀ ਨੂੰ ਮੰਨਣ ਵਾਲਾ। ਇਸ ਲਈ ਮੈਂ ਸਾਰਿਆਂ ਹੀ ਧਰਮਾਂ ਦੇ ਭੈਣਾਂ ਭਰਾਵਾਂ ਅਤੇ ਆਪਣੇ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਉਹ ਇੱਕ ਇੱਕ ਵੋਟ ਪਾ ਕੇ ਆਪਣੇ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਮੈਨੂੰ ਦੇਣ। ਇਹਦੇ ਲਈ ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ। ਉਹ ਇੱਕ ਤਾਂ ਇਹ ਹੈ ਕਿ ਤਾਂ ਜੋ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਬਣਾ ਸਕੇ, ਜਿਹੜਾ ਕਿ ਲੋਕ ਆਮ ਚਾਹੁੰਦੇ ਨੇ। ਦੂਸਰੀ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਸ ਇਲੈਕਸ਼ਨ ਦੇ ਨਾਲ, ਇਹ ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋਰਾਵਾ ਨਹੀਂ ਕਿ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟਾਂ ਦੇ ਜਿੱਤਣ ਹਾਰਨ ਨਾਲ ਕਾਂਗਰਸ ਦੀ ਪੰਜਾਬ ਦੀ ਸਰਕਾਰ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਤੇ ਕੋਈ ਅਸਰ ਨਹੀਂ ਪੈਣਾ। ਲੇਕਿਨ ਇਹ ਜ਼ਰੂਰ ਹੈ ਕਿ ਅਗਰ ਅਪੋਜੀਸ਼ਨ ਦੇ ਜਿੱਤਦੇ ਨੇ ਮੈਂਬਰ ਪਾਰਲੀਮੈਂਟ, ਤਾਂ ਇਹਦਾ ਮਤਲਬ ਇਹ ਹੈ ਕਿ ਜੋ ਉਹਨੇ ਉਹਨੂੰ ਵੀ ਜਗਾਉਣ ਦੀ ਲੋੜ ਹੈ, ਕਿਉਂਕਿ ਉਹਨੇ ਝੂਠ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਿ ਕੇ ਕਿ ਮੈਂ ਉਹਨਾਂ ਦਾ ਕਰਜ਼ਾ, ਚਾਹੇ ਉਹ ਆੜ੍ਹਤੀ ਦਾ, ਚਾਹੇ ਕੋਆਪਰੇਟਿਵ ਬੈਂਕ ਦਾ, ਚਾਹੇ ਉਹ ਨੈਸ਼ਨਲਾਈਜ਼ਡ ਬੈਂਕ ਦਾ, ਇਹ ਕਰਜ਼ਾ ਮੈਂ ਸਾਰਾ ਹੀ ਦਿਆਂਗਾ। ਦੂਸਰੇ ਪਾਸੇ ਨਾਲ ਹੀ ਸਾਡੇ ਬਜ਼ੁਰਗਾਂ ਨੂੰ ਉਹਨਾਂ ਨੂੰ ਭਰਮਾਉਣ ਲਈ ਝੂਠੇ ਤੌਰ 'ਤੇ ਮੈਂ ਸਮਝਣਾ ਇਹ ਕਹਿ ਕੇ ਕਿ 500 ਜਿੱਥੇ ਤੁਹਾਨੂੰ ਪੈਨਸ਼ਨ ਮਿਲਦੀ ਹੈ ਮੈਂ 2500 ਰੁਪਈਆ ਪੈਨਸ਼ਨ ਦਿਆਂਗਾ। ਸਾਡੇ ਪਛੜੇ ਵਰਗ ਦੇ ਭਾਈਚਾਰੇ ਨੂੰ ਉਹਨਾਂ ਨੇ ਇਸ ਤਰ੍ਹਾਂ ਗੁੰਮਰਾਹ ਕੀਤਾ ਕਿ ਤੁਹਾਡੀਆਂ ਬੱਚੀਆਂ ਨੂੰ ਜਿੱਥੇ ਅੱਗੇ 15,000 ਰੁਪਇਆ ਮਿਲਦਾ ਮੈਂ 51,000 ਰੁਪਇਆ ਤੁਹਾਨੂੰ ਸਗਨ ਦਾ ਦਿਆਂਗਾ। ਔਰ ਬੱਚਿਆਂ ਨੂੰ ਇਹ ਕਿਹਾ ਕਿ ਤੁਹਾਨੂੰ ਹਰ ਘਰ 'ਚ ਨੌਕਰੀ ਬੱਚਿਆਂ ਨੂੰ ਮਿਲੇਗੀ ਔਰ ਨਾਲ ਜਿਹੜੇ ਜਿਨ੍ਹਾਂ ਨੂੰ ਨੌਕਰੀ ਨਹੀਂ ਦਿੱਤੀ ਜਾਏਗੀ ਉਹਨਾਂ ਨੂੰ 2500 ਰੁਪਇਆ ਜਿਹੜਾ ਹੈ ਉਹ ਪਤਾ ਦਿੱਤਾ ਜਾਏਗਾ ਔਰ ਨਾਲ ਹੀ ਜਿਹੜਾ ਬਜ਼ੁਰਗਾਂ ਨੂੰ ਜਿੱਥੇ ਪੈਨਸ਼ਨ 2500 ਰੁਪਇਆ ਦਿੱਤੀ ਜਾਏਗੀ। ਤਾਂ ਮੇਰਾ ਕਹਿਣ ਤੋਂ ਮਤਲਬ ਕੋਈ ਵੀ ਇੱਕ ਵੀ ਕੰਮ ਉਹਨੇ ਆਪਣਾ ਪੂਰਾ ਨਹੀਂ ਕੀਤਾ। ਇਸ ਇਲੈਕਸ਼ਨ ਦੇ ਅਗਰ ਅਪੋਜੀਸ਼ਨ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜਿੱਤਦੇ ਨੇ ਤਾਂ ਯਕੀਨਨ ਤੌਰ 'ਤੇ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਗੱਲ ਦਾ ਮੈਸੇਜ ਆਏਗਾ ਕਿ ਜਿਹੜੇ ਉਹਨੇ ਝੂਠ ਮਾਰ ਕੇ ਸਰਕਾਰ ਬਣਾਈ ਹੈ, ਜਿਹੜੇ ਲੋਕ ਤਾਂ ਕਿ ਅਜੇ ਉਹਦੇ ਸਾਲ ਇੱਥੇ 2.5-3 ਸਾਲ ਅਜੇ ਉਹਦੇ ਬਾਕੀ ਨੇ ਔਰ ਇਹਦੇ ਨਾਲ ਮੈਂ ਸਮਝਣਾ ਕਿ ਉਹਨੂੰ ਇਹ ਜ਼ਰੂਰੀ ਹੋ ਜੂਗਾ ਕਿ ਲੋਕਾਂ ਦੀ ਸੇਵਾ ਲਈ ਬਾਹਰ ਮਹਿਲ ਤੋਂ ਨਿਕਲੇ ਔਰ ਲੋਕਾਂ ਦੀ ਸੇਵਾ ਕਰੇ। ਦੇਖੋ ਪਹਿਲੀ ਗੱਲ ਤਾਂ ਮੈਂ ਸਮਝਣਾ ਉਹ ਬੜਾ ਸਿਆਣਾ ਸੁਲਝਿਆ ਸਾਡਾ ਸਾਥੀ ਹੈ ਵਰਕਰ ਹੈ, ਇਸ ਕਰਕੇ ਜੇ ਪਾਰਟੀ ਬੰਦੇ ਨੂੰ ਮੈਂ ਸਮਝਣਾ ਮੇਰੀ ਆਪਣੀ ਮਿਸਾਲ ਆ ਕਿ ਇੱਕ ਵਾਰ 1980 ਵਿੱਚ ਮੈਨੂੰ ਟਿਕਟ ਦੇ, ਮੈਂ 3 ਮਹੀਨੇ ਚਮਕੌਰ ਸਾਹਿਬ ਕੰਮ ਵੀ ਕਰਦਾ ਰਿਹਾ, ਹਲਕਾ ਸਿਟਿੰਗ MLA ਤੋਂ ਮੈਂ ਦਾਖੇ ਤੋਂ ਸੀ, ਫਿਰ ਮੈਨੂੰ ਚਮਕੌਰ ਸਾਹਿਬ ਬਦਲੀ ਕਰਤੀ ਔਰ ਮੈਂ ਮਤਲਬ 3-4 ਮਹੀਨੇ ਕੰਮ ਵੀ ਕਰਦਾ ਰਿਹਾ। ਇਸ ਗੱਲ ਦੇ ਬਾਵਜੂਦ ਹੀ ਮੈਨੂੰ ਸਿੰਬਲ ਵੀ ਦੇ ਦਿੱਤਾ ਲੇਕਿਨ ਪਾਰਟੀ ਨੇ ਹੋਰ ਫੈਸਲਾ ਕਰਕੇ ਕਿਸੇ ਹੋਰ ਨੂੰ ਟਿਕਟ ਦੇ ਦਿੱਤੀ, ਤਾਂ ਮੈਂ ਬਗਾਵਤ ਨਹੀਂ ਕੀਤੀ।